जड़िया गड्डी आई थी ना जड़ी पुआ ने भेजी सी ना पुआ के मासी जड़ी पुआ जी ने भेजी सी गड्डी है ना यूके तो आखो फत फते ने ओते सन रूफ भी बनाता गड्डी उते देखो किवें की कह तू पुआ ने जड़ी गड्डी भेजी की होया मैं कहा फते ने ओते सन रूफ भी बनाता सन रूफ मैं भी संगरूर ਵੀ ਦੋ ਦਿਨ ਆਰਾਮ ਕਰ ਰੈਸਟ ਕਰ ਕੇ ਆਉਂਗਾ ਗਾਲਾਂ ਤੋਂ ਤੇਰੇ ਤੇ ਪੈਂਦੀਆਂ ਹੀ ਨਹੀਂ ਆਹ ਮੇਰੇ ਨਹੀਂ ਪੈਂਦੀਆਂ ਤੇਰੇ ਨਹੀਂ ਪੈਂਦੀਆਂ ਨਹੀਂ ਗਾਲਾਂ ਉਹਦੇ ਪੈਂਦੀਆਂ ਨਹੀਂ ਛੋਟੇ ਦੇ ਉਹ ਤੂੰ ਪਾ ਦੇਣਾ ਮੈਂ ਕਦੋਂ ਪਾਤੀ ਇਧਰ ਅੱਜ ਹੀ ਜਿਹੜੀ ਸਬਜ਼ੀ ਬਣਾਣੀ ਹੈ ਅੱਛਾ ਗੈਸ ਮੈਂ ਬੰਦ ਹੀ ਕਰ ਛੱਡਿਆ ਤੇ ਮੈਂ ਵੀ ਆਖਾਂ ਤੇਲ ਠੰਡਾ ਕਰਕੇ ਪੈ ਗਿਆ ਵਾਹ ਜੀ ਕਿਰਪਾ ਕਰੀ ਬਸ ਤੇ ਅੱਜ ਮੈਂ ਸਬਜ਼ੀ ਬਣਾਣੀ ਹੈ ਆਲੂ ਗਾਜਰਾਂ ਦੀ ਪਲੱਸ ਮਟਰ हाय मेरा पुत्र हाय मेरा पुत्र हाय मेरा पुत्र नहीं नहीं आही भी टेंशन है मेरा पुत्र टेंशन तो जद्दी खांदा नहीं आता ताडी टेंशन लेनी है हाय मेरा पुत्र कौन शेर दे ना तू इधर भाई साहब नु 2 घंटे हो गए चार आ मैं जान बना के पैती पर मैं कहनी भाई साहब जान ना ही ले आंदे दीदी कदा जान वो दे रोटी खा के ले रही है रोटी मैं बना के नहीं दे नहीं तो ये जाना नहीं हैगा टमाटर है टमाटर चल मासी एक मिनट ਤੇ ਮੈਂ ਨਾ ਸਬਜ਼ੀ ਵਾਸਤੇ ਮੈਂ ਪਹਿਲਾਂ ਸੋਚਿਆ ਮੈਂ ਅੰਮਨ ਨੂੰ ਕਹੂੰਗੀ ਵੀ ਤੂੰ ਤੜਕਾ ਲਾ ਦੇ ਪਰ ਮੈਂ ਤੜਕਾ ਲਾਤਾ ਜੋ ਹੋਊਗਾ ਦੇਖੀ ਜਾਊਗਾ ਹੁਣ ਮੈਂ ਤਾਂ ਆਪਣਾ ਕੰਮ ਕਰਤਾ ਮੈਂ ਆਵਾਜ਼ ਨਹੀਂ ਮਾਰੀ ਹੈਗੀ ਅੰਮਨ ਨੂੰ ਤੜਕਾ ਤਾਂ ਮੈਂ ਕਰ ਲਿਆ ਸੀਗਾ ਗ੍ਰਾਈਂਡ ਪਰ ਪਿਆਜ਼ ਨਾ ਇੱਦਾਂ ਪਿਆਜ਼ ਕਹਿ ਰਹੀ ਹਾਂ ਸੋਚੀ ਟਮਾਟਰ ਮੈਂ ਇੱਦਾਂ ਹੀ ਪਾਲੇ ਇਹਨਾਂ ਨੂੰ ਹੁਣ ਬਸ ਤੜਕਾ ਉਹ ਹੋ ਜਾਣਾ ਥੋੜਾ ਭੁੱਜ ਜਾਣ ਤੇ ਫਿਰ ਮੈਂ ਇਹਨਾਂ ਨੂੰ ਚੰਗੀ ਤਰ੍ਹਾਂ ਇਹਦੇ ਨਾਲ ਬ੍ਰਸ਼ ਕਰ ਦੂੰਗੀ ਕਰਕੇ ਪਰ ਮੈਨੂੰ ਸਬਜ਼ੀ ਹੁਣ ਬਣਾਉਣੀ ਆ ਗਈ ਪਹਿਲਾਂ ਪਹਿਲਾਂ ਮੈਂ ਥੋੜ੍ਹੀ ਫਿੱਕੀ ਜਿਹੀ ਸਬਜ਼ੀ ਬਣਾਉਂਦੀ ਹੁੰਦੀ ਸੀਗੀ ਮਤਲਬ ਮੈਨੂੰ ਜ਼ਿਆਦਾ ਮਿਰਚਾਂ ਪਸੰਦ ਨਹੀਂ ਹੈਗੀਆਂ ਹੁਣ ਮੈਂ ਬਣਾ ਲਈ ਤਾਂ ਮੈਂ ਸਿਆਣੀ ਬਣ ਸਿਆਣਾ ਪੁੱਤ ਬਣ ਗਿਆ ਹੁਣ ਅਤੇ ਚਲੋ ਜੀ ਸਬਜ਼ੀ ਨੂੰ ਤੜਕਾ ਲਾ ਕੇ ਫਿਰ ਤੁਹਾਨੂੰ ਮਿਲਦੀ ਹਾਂ ਅਤੇ ਅੱਜ ਹੈਗਾ ਸੈਚਰਡੇ ਅਤੇ ਜਿਸ ਦਿਨ ਸੈਚਰਡੇ ਹੁੰਦਾ ਮੈਨੂੰ ਬਹੁਤ ਵਧੀਆ ਲੱਗਦਾ ਕਿਉਂਕਿ ਨੈਕਸਟ ਡੇ ਹੁੰਦਾ ਆ ਆਪਣਾ ਸੰਡੇ ਅਤੇ ਆਪਾਂ ਆਰਾਮ ਨਾਲ ਉੱਠਦੇ ਹਾਂ ਜਿੱਥੇ ਵੱਡੇ ਆ ਕੰਮ ਕਰਦੇ ਹੋਣ ਤੇ ਛੋਟਿਆਂ ਨੇ ਸਵਾਹ ਸਿੱਖਿਆ ਲੈਣੀ ਓਯੋ ਮੰਮੀ ਮੈਂ ਤਾਂ ਬਹੁਤ ਡਰਦੀ ਮੰਮੀ ਤੇਰਾ ਪ੍ਰੀਤੋ ਨਾਂ ਬੜਾ ਪਸੰਦ ਆਇਆ ਸਾਰਿਆਂ ਨੂੰ ਹਾਂ ਪ੍ਰੀਤੋ ਨਾ ਮਿੰਟ ਮਾਰਦੀ ਟੌਪਿਕ ਚੇਂਜ ਕਰਨ ਨੂੰ ਵਧੀਆ ਬਣ ਗਏ ਇੱਧਰ ਪਹਿਲਾਂ ਜਿਹੜਾ ਗੱਲ ਸ਼ੁਰੂ ਹੋ ਉਹਦੇ ਤੇ ਆਓ ਪਰਤ ਕੇ टॉपिक चेंज करने की कोशिश मत करें प्रीतो हमने आपको रंगे हाथी पकड़ा है ठंड लगती तो मतलब फोन चलाना फोन चलाओ तो यदा मतलब ठंड नहीं लगती वाह ये कैसे आंसर है आपके दिन नहीं बीतन दिया दो बज गए दिन तो बीत गया हां मुंह तेरा गोभी के पकौड़े खाने वाला फलाने डॉलर आमो आम अंदर आओ तुम बुला आओ जी आओ जी ਇਧਰ ਜੱਗੀ ਪੱਧਰ ਤੇ ਇਧਰ ਜੱਗੀ ਪੱਧਰ ਤੇ
नहीं गए कुछ भी जेडे बंदे ने कहा बड़ा पता लगे ए खराब हो गया सारिया लाइटा ब्लिंक कर दिया फ्रिज भी नहीं चलन दी फिल्टर नहीं चलन दिया सवेरे सवेरे हालत कुछ एह जी है राजन बोल आया यार सारे मनना नी शुगर लैस्टी पियो ना बेटे दुधू है दुधू शुगर लैस्टी पीना चाहिए ਪਹਿਲਾਂ ਤੂੰ ਇਹ ਦੱਸ ਮੈਂ ਕਿੱਦਾਂ ਦੀ ਲੱਗਣ ਦੀ ਆ ਆਪਣੀ ਮੰਮੀ ਦਾ ਸਵੈਟਰ ਪਾ ਕੇ ਜਿੱਦਾਂ ਕਿਤੇ ਮੈਨੂੰ ਬਹੁਤ ਵਧੀਆ ਲੱਗਣ ਦੀ ਆ ਤੇ ਗਾਈਸ ਮੈਂ ਮੰਮੀ ਦਾ ਸਵੈਟਰ ਪਾਇਆ ਯਾਰ ਜਿਹੜੇ ਹੱਥ ਦੇ ਬੁਣੇ ਸਵੈਟਰ ਹੁੰਦੇ ਨਾ ਮੈਨੂੰ ਲੱਗਦਾ ਵੀ ਉਹ ਬ੍ਰਾਂਡ ਵੀ ਫੇਲ ਕਰ ਦਿੰਦੇ ਆ ਐਮ ਆਈ ਰਾਈਟ ਨੋ ਯੂ ਆਰ ਫਰੋਮ ਨਿਊ ਜਨਰੇਸ਼ਨ ਬੇਟਾ ਯੂ ਡੋਂਟ ਨੋ ਦਿਸ ਫੀਲਿੰਗ ਯੂ ਜਸਟ ਯੂ ਕੈਨ ਬ੍ਰਿੰਗ ਸਮ ਸ਼ੂਗਰ ਫੋਰ ਮਾਈ ਆਈ ਵਿਲ ਨਾਟ ਬ੍ਰਿੰਗ ਨਾਓ ਆਈ ਐਮ ਗੋਇੰਗ ਟੂ ਮੇਕਿੰਗ ਸਮ ਪਕੌੜਾਸ ਇਥੋਂ ਪਤਾ ਲੱਗਦਾ ਮਾਂ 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 ਹੁੰਦੀ ਹੈ ਮਾਂ ਹੁੰਦੀ ਹੈ ਮੰਮਾ ਜੀ ਉਹ ਦੁਨੀਆ ਸ਼ੂਗਰ ਆ ਗਿਆ ਦੋ ਸ਼ੂਗਰ ਕਹਿੰਦਾ ਪਲੀਜ਼ ਮੰਮਾ ਗਿਵ ਸਮ ਸ਼ੂਗਰ ਬੋਲ ਇੱਕ ਦਾ ਬੋਲ ਮੰਮੀ ਪਲੀਜ਼ ਗਿਵ ਮੀ ਸਮ ਸ਼ੂਗਰ ਮੰਮੀ ਤੇਰੀ ਦੀ ਬੜੀ ਕਿਤੇ ਹਾਈ ਫਾਈ ਅੰਗਰੇਜ਼ੀ ਵੀ ਇਹਨੂੰ ਪਤਾ ਆ ਮੈਨੂੰ ਮੰਮਾ ਨੇ ਇਹਨਾਂ ਨੂੰ ਪਤਾ ਚਲੋ ਮੈਡਮ ਜੀ ਸਫਾਈ ਕਰੋ ਤੇ ਮੈਂ ਚਾਹ ਪੀ ਕੇ ਤੇ ਪਕੌੜੇ ਬਣਾਵਾਂ ਗੋਭੀ ਦੇ ਤੇ ਦਿਨ ਹੈਗਾ ਆ ਜੀ ਅੱਜ ਸੰਡੇ ਦਾ ਤੇ ਰਾਤ ਵਾਸਤੇ ਅਸੀਂ ਕਾਲੇ ਛੋਲੇ ਭਿਓਂ ਕੇ ਰੱਖ ਦਿੱਤੇ ਅੱਜ ਅਸੀਂ ਕਾਲੇ ਛੋਲੇ ਬਣਾਵਾਂਗੇ ਤੇ ਅੰਮਾ ਨੇ ਜਿਹੜੀ ਚਾਹ ਬਣਾਈ ਹੈ ਇੰਨੀ ਕਾਲੀ ਕਲੂਟੀ ਕਿਤੇ ਵਰਗੀ ਚਾਹ ਬਣਾਈ ਹੈ ਨੀ ਆਹ ਮੇਰੀ ਬੂਥੀ ਇੰਨੀ ਸੋਹਣੀ ਹੈ ਨਾ ਕਿਤੇ ਮੈਂ ਕਹਿੰਦੀ ਹਾਂ ਮੇਰੀ ਬੂਥੀ ਤੇ ਨਾ ਤੂੰ ਜਾ ਮੈਂ ਆਪਣੇ ਮੂੰਹ ਥੋੜ੍ਹੀ ਤਾਰੀਫ ਕਰਨ ਦੀ ਹਾਂ ਮੇਰੇ ਭੈਣ ਭਰਾ ਮੇਰੀ ਤਾਰੀਫ ਕਰਦੇ ਨੇ ਕੋਈ ਗੱਲ ਨਹੀਂ ਮੈਂ ਦੁੱਧ ਥੋੜਾ ਜਿਹਾ ਮਿਕਸ ਕਰਦੀ ਆ ਤੇ ਟਾਈਮ ਹੋ ਗਿਆ ਕਿੰਨੇ ਵਜੇ ਦਾ ਮੈਂ 2 ਵਜ ਗਏ ਕਿ 3 ਤੇ ਮੈਨੂੰ ਲੱਗਦਾ ਆ ਸਾਢੇ 2 ਹੋ ਗਏ ਸਾਢੇ 2 ਹੋ ਗਏ ਆ ਤੇ ਸਵੇਰ ਦੀ ਤੀਜੀ ਕਿ ਪਤਾ ਨਹੀਂ ਚੌਥੀ ਵਾਰੀ ਚਾਹ ਪੀਣ ਲੱਗਿਆ ਅਸੀਂ ਚਾਹ ਪੀ ਪੀ ਕੇ ਕਮਲੇ ਹੋਏ ਪਏ ਆ ਤੇ ਚਾਹ ਪੀਣ ਕਰਕੇ ਰੋਟੀ ਦੀ ਭੁੱਖ ਵੀ ਨਹੀਂ ਲੱਗਦੀ ਜੀ ਚਾਹ ਸਾਡੇ ਹੱਡਾਂ 'ਚ ਰਚ ਗਈ ਦੀ ਅੱਗੇ ਮਨਦੀਪ ਦੀਦੀ ਕਹਿਣ ਦੇ ਸੀ ਕਹਿੰਦੇ ਗਗਨ ਡਾਈਟ ਕੀ ਫੋਲੋ ਕਰਨੀ ਚਾਹ ਦੇ ਤੇ ਸਾਰੇ ਪੰਗੇ ਨੇ ਚਾਹ ਤੇ ਛੱਡ ਨਹੀਂ ਹੁੰਦੀ ਕੀ ਕੀ ਬੜਾ ਰੋਬ ਜਿਹਾ ਨਹੀਂ ਬਣਾ ਹੈਗਾ ਪ੍ਰੀਤ ਹਾਂ ਬੋਲ ਨਹੀਂ ਕੀ ਆਉਂਦੇ ਨੇ ਵੀ ਆਉਂਦੀ ਹੈ ਨਾ ਵੀ ਕੌਣ ਕੀ ਆਉਂਦਾ ਕੀ ਮੈਂ ਮੰਮੀ ਨੂੰ ਬੜਾ ਪਿਆਰ ਕਰਦੇ ਕਹਿੰਦੇ ਆਈ ਲਵ ਪ੍ਰੀਤੋ ਪ੍ਰੀਤੋ ਦਾ ਨਾਮ ਬੜਾ ਪਸੰਦ ਆ ਬੜੀ ਸੋਹਣਾ ਨਾਮ ਲੈਂਦੀ ਆ ਇਹ ਮੰਮੀ ਦਾ ਜਿਹੜਾ ਨਾਮਕਰਨ ਹੈ ਨਾ ਇਹ ਮੰਮੀ ਦਾ ਨਾਮਕਰਨ ਜਿਹੜਾ ਪ੍ਰੀਤੋ ਹੀ ਮੈਂ ਕੀਤਾ ਹੈ ਇੱਕ ਬੜੀ ਵੱਡੀ ਸਟੋਰੀ ਮੇਰਾ ਜੀ ਕਰਦਾ ਦੱਸਣ ਨੂੰ ਪਰ ਮੈਂ ਦੱਸਣਾ ਨਹੀਂ ਹੈਗਾ ਲੋਕਾਂ ਨੇ ਕਹਿਣਾ ਹੈ ਤੇਰੀ ਮੰਮੀ ਨੇ ਤੇਰੇ ਨਾਲ ਇੱਦਾਂ ਕੀਤਾ ਸੀ ਮੰਮੀ ਨੂੰ ਯਾਦ ਆ ਗਿਆ ਨਾ ਪੁੱਤਰ ਨਾ ਚੰਗਾ ਲੱਗਦਾ ਪਰ ਮੰਮੀ ਹੁਣ ਵੇਲੇ ਨੂੰ ਪਛਤਾਉਂਦੀ ਹੈ ਤੇ ਜੇ ਕਿਤੇ ਸੱਚੀ ਮੇਰੇ ਨਾਲ ਇੱਦਾਂ ਹੋ ਜਾਂਦਾ ਤੇ ਜੇ ਕਿਤੇ ਮੈਂ ਇਸ ਦੁਨੀਆ ਤੇ ਨਾ ਹੁੰਦੀ ਤੇ ਮੰਮੀ ਨੂੰ ਬੜਾ ਵੱਡਾ ਘਾਟਾ ਪੈਣਾ ਹੈ ਮੰਮੀ ਉਸ ਟਾਈਮ ਤੇ ਇੱਦਾਂ ਕਰਦਾ ਵੀ ਰਾਤੀ ਦੀਦੀ ਕਹਿੰਦੇ ਕਿ 18 ਸਾਲ ਹੋ ਗਏ ਮੇਰੇ ਹਸਬੈਂਡ ਅਮਰੀਕਾ ਨੇ ਮੈਂ ਨਾਂ ਨਹੀਂ ਲੈ ਰਹੀ ਉਹਨਾਂ ਦਾ ਕਹਿੰਦੇ ਮੈਂ ਪਿੱਛੋਂ ਬੇਟੀ ਦੀ ਮੈਰਿਜ ਵੀ ਇਕੱਲੇ ਕੀਤੀ ਮੇਰਾ ਬੇਟਾ ਵੀ ਸ਼ਾਇਦ ਉਹਨਾਂ ਦਾ ਅਮਰੀਕਾ ਤੇ 18 ਸਾਲ ਜਾਂ 18 ਸਾਲ ਮੈਂ ਕਹਿੰਦੀ ਹਾਂ ਤੁਹਾਡੇ ਹੌਸਲੇ ਨੂੰ ਸਲਾਮ ਹੈ ਦੀਦੀ ਕਿ 18 ਸਾਲ ਹੋ ਗਏ ਅਤੇ ਤੁਸੀਂ ਮਤਲਬ ਇੱਥੇ ਇਕੱਲੇ ਰਹਿੰਦੇ ਹੋ ਮੈਨੂੰ ਨਹੀਂ ਪਤਾ ਕੀ ਮਜਬੂਰੀ ਤੁਸੀਂ ਕਿਉਂ ਨਹੀਂ ਜਾ ਸਕੇ ਅਤੇ ਮੈਨੂੰ ਸੱਚੀ ਬਹੁਤ ਦੁੱਖ ਲੱਗਿਆ ਸੁਣ ਕੇ ਮੈਂ ਗੋਭੀ ਦੇ ਪਕੌੜੇ ਬਣਾ ਰਹੀ ਹਾਂ ਅਤੇ ਆਹ ਗੋਭੀ 'ਤੇ ਦੇਖੋ ਗੋਭੀ 'ਤੇ ਛਾਈਆਂ ਪੈ ਗਈਆਂ ਸਾਰਾ ਗੋਭੀ ਦਾ ਫੇਸ ਖਰਾਬ ਹੋ ਗਿਆ ਹੈ ਅਤੇ ਆਹ ਥੋੜ੍ਹਾ ਜਿਹਾ ਠੀਕ ਹੈ ਇਹ ਆਪਣਾ ਧਿਆਨ ਰੱਖਦਾ ਹੋਊਗਾ ਆਹ ਮੇਰੇ ਵਰਗਾ ਪਤਲਾ ਜਿਹਾ ਇਹਦੇ ਫੇਸ 'ਤੇ ਛਾਈਆਂ ਪੈ ਗਈਆਂ ਜੇ ਕਿਸੇ ਨੇ ਗੋਭੀ ਦੇ ਪਕੌੜੇ ਖਾਣੇ ਆ
यू ऑल आर वेलकम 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 ते कल वाली वीडियो तो एक तो जोत गिल नहीं आए है एक शैली दीदी नहीं आए है ते जो नहीं आते कमेंट यार मैं भी मतलब मिस कर दी मैं तुम्हें भी तुम क्यों नहीं आए है तो प्लीज़ रोज़ चाहे छोटा जहा एक मैसेज कमेंट कर दिया करो बट प्लीज़ जरूर करो। तो हूँ असं बना लगे हाँ गोभी के पकौड़े दो तीन बारी अच्छे मैं दसता थी मेरा वो जो टॉपिक मैं बच्चे गल कर 18 साल हो गए बारे ने वह चेहरा आ गया बलिंदर का फोन आ गया तो उन्होंने वास्ते सच्ची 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 दीदी दिलों सल्यूट है तुम्हें कि इन्ना टाइम नहीं तो साढ़े वर्गे देखो 2 साल ही हो गए नहीं तो फिर बड़ी इरीटेशन जी हो जाती कि हाँ कदों जावे कदों काम बनूगा हो जाता है। वी आर ह्यूमन बीइंग्स नॉट मशीन है ना मशीन तो है नहीं आपां कि साढ़े ते कोई असर नहीं होता है किसी चीज़ का दुख नहीं लगता है लगता है यार पर हम की कर सकते हैं ਕੀ ਕਹਿੰਦੇ ਹੁੰਦੇ ਨਾ ਮਜ਼ਬੂਰੀ ਇੱਕ ਨਾ ਅਸੀਂ ਪਹਿਲਾਂ ਕੰਨੇ ਜਿੱਥੇ ਰਹਿੰਦੇ ਹੁੰਦੇ ਸੀ ਉੱਥੇ ਕੰਟੀਨਿਊ ਕਹਿੰਦੇ ਹੁੰਦੇ ਸੀ ਮਜ਼ਬੂਰੀ ਦਾ ਨਾਮ ਮਹਾਤਮਾ ਗਾਂਧੀ ਉਹੀ ਕੰਮ ਹੋਇਆ ਪਿਆ ਬੰਦਾ ਮਜ਼ਬੂਰ ਹੋ ਜਾਂਦਾ ਹੈ ਕੁਛ ਵੀ ਨਹੀਂ ਕਰ ਸਕਦੇ ਸੀ। ਮੰਮੀ ਇੱਧਰ ਮੂੰਹ ਕਰ ਸੁਣਾਉਂਦਾ ਨਵਾਬ ਨਵਾਬ ਫੁੱਲੇ ਖਾ ਲੱਗਾ ਕਿਹੜਾ ਫੁੱਲੇ ਖਾ ਕੋਲੋਈ ਮਤਲਬ ਕੁਛ ਵੀ ਤੂੰ ਅਮਨ ਗਿਆ ਵੀ ਤੂੰ ਪਕੌੜੇ ਬਣਾ ਦੇ ਮੈਂ ਸਫਾਈ ਕਰ ਦਿੱਤੇ ਲੱਛਣ ਲੱਗਣ ਨਹੀਂ ਦੇ ਮੈਨੂੰ ਮੈਂ ਲੋਕਾਂ ਨੂੰ ਬਿੱਲ ਸੈਂਡ ਕਰ ਰਿਹਾ ਸ਼ੀਸ਼ਾ ਕਿਹੜੀ ਕਲਰ ਰੱਖਿਆ ਅੱਗੇ ਏਡਾ ਸੋਹਣਾ ਕਿਹੜਾ ਇਹ ਮੈਨੂੰ ਮੇਰਾ ਮੂੰਹ ਦੇਖਦਾ ਰਹੇਗਾ ਜਦੋਂ ਜੀ ਕਹਿੰਦਾ ਮੂੰਹ ਦੇਖ ਲਾਂਗੇ ਸ਼ੀਸ਼ਾ ਸੋਹਣਾ ਹੀ ਬਹੁਤ ਹਾਏ ਹਾਏ ਪਿੱਛੋਂ ਤੇ ਦੇ ਸ਼ੀਸ਼ੇ ਦੀ ਹਾਲਤ ਅਮਣ ਕਿਹੜਾ ਦੂਜਾ ਇਹ ਮੇਰੇ ਪੇਕਿਆਂ ਦਾ ਸ਼ੀਸ਼ਾ ਇਹਦਾ ਪੇਕਿਆਂ ਦੀ ਮੈਲ ਲੱਗੀ ਹੋਈ ਇਹਦੇ ਨਾਲ ਹਾਂ ਲਾਂ ਜੀ ਨਹੀਂ ਕਰਨ ਦਿਆ ਚੱਲ ਮੰਮੀ ਇੱਧਰ ਆ ਰਸੋਈ ਚ ਪਤੌੜ ਤਾਲ ਤੇ ਹੀ ਖਾਈਏ ਮੰਮੀ ਜੀ ਤਾਂ ਉਹਨਾਂ ਤਾਲ ਦੇਣ ਪਕੌੜ ਮੰਮੀ ਇੱਧਰ ਪੈ ਪੈ ਕੇ ਥੱਕ ਚੱਲੀਆਂ ਨੇ ਆਹ ਕਿ ਲਗਾ ਪਿਆ ਮੈਂ ਸਫਾਈ ਕਰ हां मम्मी स्पाइट पोछ पोछ मैं झाड़ू लाऊंगी ना खराब हूं मम्मी तू पोछा लाओ तू ही पोछा लाओ पोछे लाऊंगी मैं ओ ब्याह सम नेट बंद हो गया दाए ते इधर सी पकौड़ियां दी तैयारी कर ली गोभी थोड़ी जी मैं पहला गरम पानी च उबाल लांगी जदन ब्लांच करनी ब्लांच करना है ब्लांच करूंगी आफ्टर दैट मैं इधर च बेसन ऐड करूंगी मैं पता लगे हमने हमने कि लाल मिर्चा मुक गई हैं उधर बोली जान दो पिछले बैकग्राउंड सामने इग्नोर करो तो मैं इन्ने चिली फ्लेक्स लगे हूँ मैं सारे इकट्ठे करके पाऊंगी कलोली हो जाती पहला मैं डब्बा वेख्या तो नमक नहीं है दूजा वेख्या उस मिर्चा नहीं पईया मतलब समान उस पिया होया अपना डब्बे च नहीं है तो हूँ वेख्या तो मैं सिलेंडर भी खत्म हो गया मतलब पकौड़िया का कोई मैनू लगन नहीं दिया पकौड़े बन गए नहीं भरया होया है सिलेंडर चल पर नहीं था पकौड़े चक के लिए पकौड़े कहती सिलेंडर चुक के लिए परनीत ना नानी ने छेड़न लगे हो परनीत आ सिलेंडर चक के लिए अज बार अज वो कलोला ने कलोला होंदिया ने जो हाडे वेड़े चुन होंगे जो मैं कितने तुम दिखा दें तो मिलियन व्यू आ जाने हाँ वीडियो मिलियन व्यू नो लत मारती आ देखो वैदर देखो बहुत ज्यादा हवा चलन दी है इधर तुम इतने नहीं जा हाँ जी आ बंदा जान जान के मेरे नाल पंगे लैंदा मूड तो की यार बंदा इंसान है कुछ भी हो सकता है घड़ी खुश कदे दुखी अमन मैं सिलेंडर चकाएंगी कपड़े वधिया किता कल ही धोते क्योंकि अज अभी लेट उठे हाँ संडे करके ਸਾਡੇ ਤਾਂ ਪਕੌੜੇ ਮਸਾ ਬੰਨੇ ਤੇ ਬਾਕੀ ਕੰਮ ਕਿੱਥੇ ਕਰਨੇ ਸੀ ਅਹੀ ਸਿਲੰਡਰ ਨਹੀਂ ਚੱਕਦਾ ਤੂੰ ਇਸ ਟਾਈਮ ਬੰਦਾ ਐ ਕਰੇ ਹੋਰ ਨਾ ਅੱਗੇ ਤੇਰੇ ਚਿੱਡੀ ਕਿੱਡੀ ਕਿ ਜਾਣ ਲਿਆ ਆਪਣਾ ਮੈਂ ਨਾਲ ਫਣਾ ਬਸ ਰਹਿ ਉਹ ਹੈਲੋ ਐਵੇਂ ਕਿਤੇ ਟੋਰ ਟੋਰ ਚ ਦਿਮਾਗ ਨਾ ਖਰਾਬ ਕਰ ਆ ਬਈ ਆਪਣਾ ਕਿਤੇ ਹੋਰ ਕਿਤੇ ਕੋਈ ਅੰਗ ਉਂਗ ਹਿਲ ਜਾਣਾ ਤੇਰਾ ਦੇਖ ਦੇਖੋ ਦੇਖੋ ਮੁੰਡਾ ਸਾਡਾ ਜਵਾਨ ਹੋ ਗਿਆ ਚੱਕੋ ਜੀ ਤੇ ਲਓ ਜੀ ਆਪਣੇ ਪਕੌੜੇ ਬਣਨੇ ਸ਼ੁਰੂ ਹੋ ਗਏ ਇਧਰ ਮੈਂ ਪਾਈ ਵੀ ਹੋ ਰਹੀ ਹੋਰ अपने को अदरक अपना लसन अपना खत्म हो चुका मैं मिर्चा भी वह पाइया ने अपने वो चिली फ्लेक्स जो पिज्जे नहीं मिलते है वो पाए ने पता नहीं लेट्स ट्राई
ਕਿੱਦਾਂ ਦੇ ਬਣੇ ਹੋਣਗੇ ਖਾ ਕਰ ਮੈਂ ਆਪਕੋ ਬਤਾਤੀ ਹੂੰ ਠੀਕ ਨੇ ਇੰਨੇ ਮਾੜੇ ਵੀ ਨਹੀਂ ਹੈਗੇ ਵਧੀਆ ਆਪਣੇ ਵਾਸਤੇ ਬਣਾਉਂਗੀ ਆਲੂ ਦੇ ਪਕੌੜੇ ਮੈਨੂੰ ਇੰਨੇ ਵਧੀਆ ਨਹੀਂ ਲੱਗਦੇ ਹੈਗੇ ਉਹ ਵਾਲੇ ਵਧੀਆ ਲੱਗਦੇ ਆ ਪਰ ਮੈਂ ਪਹਿਲਾਂ ਇਹਨਾਂ ਦੇ ਬਣਾ ਕੇ ਰੱਖਦਾ ਫਿਰ ਮੈਂ ਲਾਸਟ 'ਤੇ ਆਪਣੇ ਬਣਾਉਂਗੀ ਅਤੇ ਫਤਿਹ ਸੰਗਰੂਰ ਆ ਯਾਰ ਉਹਦੇ ਕਰਕੇ ਦਿਲ ਨਹੀਂ ਲੱਗਦਾ ਬਾਕੀ ਉਹਨੇ ਕੱਲ੍ਹ ਸਕੂਲ ਵੀ ਜਾਣਾ ਅਤੇ ਉਹਨੂੰ ਪਤਾ ਹੋਮਵਰਕ ਹੈ ਕਰਨ ਵਾਲਾ ਜਾਣ ਕੇ ਚਲਾ ਗਿਆ ਮੰਮਾ ਦੇ ਨਾਲ ਕਿ ਚੱਲ ਮੇਰਾ ਕੰਮ ਤੋਂ ਖਹਿੜਾ ਚੁੱਕੂਗਾ ਬਾਕੀ ਦੇਖਦੀ ਹਾਂ ਹੁਣ ਉਹਨੂੰ ਅੱਜ ਵੀ ਲੈ ਕੇ ਆਉਂਦਾ ਅਤੇ ਚਲੋ ਜੀ ਇਹਦੇ ਨਾਲ ਹੀ ਆਪਾਂ ਵੀਡੀਓ ਦਾ ਵੀ ਇੱਥੇ ਐਂਡ ਕਰ ਦਿੰਦੇ ਹਾਂ ਕਿਉਂਕਿ ਹੁਣ ਚਾਹ ਚੂਹ ਧਰੀਏ ਨਾਲ ਅਤੇ ਪਕੌੜੇ ਸ਼ਕੌੜੇ ਖਾਈਏ ਅਤੇ ਤੁਸੀਂ ਵੀ ਆ ਜਾਓ ਸਾਰੇ ਜਣੇ ਖਾ ਲਓ ਅਤੇ ਵੀਡੀਓ ਨੂੰ ਦੇਖਦੇ ਤਾਂ ਫਟਾਫਟ ਲਾਈਕ ਜ਼ਰੂਰ ਕਰ ਦਿਆ ਕਰੋ ਹੁਣੇ ਕਰ ਦਿਓ ਫਟਾਫਟ ਇਹ ਕੰਮ ਨੇਕ ਅਤੇ ਚੈਨਲ ਨੂੰ ਲਾਈਕ ਸ਼ੇਅਰ ਅਤੇ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ ਅਤੇ ਚਲੋ ਜੀ ਮਿਲਦੇ ਹਾਂ ਕਿਸੇ ਨਵੇਂ ਵੀਡੀਓ ਦੇ ਨਾਲ ਅਤੇ ਤਦ ਤੱਕ ਲਈ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਅਤੇ ਲਓ ਜੀ ਤੁਹਾਡੇ ਸਾਹਮਣੇ ਆ ਚੁੱਕੇ ਆ ਸ਼ੈਫ ਪ੍ਰੀਤੋ ਕਮੀ ਰਹਿ ਗਈ ਸੀ ਕੋਈ ਮੇਰੇ ਪਕੌੜਿਆਂ 'ਚ ਪ੍ਰੀਤੋ ਕਹਿੰਦੀ ਇਹ ਬੇਸਣ ਵੱਧ ਗਿਆ ਹੈ ਅਤੇ ਕੀ ਕੀਤਾ ਜੀ ਵਿਧਾਨ ਹੈ ਮੈਂ ਕਿਹਾ ਚਲੋ ਫਿਰ ਮਾਤਾ ਜੀ ਖਾ ਜਾਓ ਤੁਸੀਂ ਬਣਾਓ ਪਕੌੜੇ ਸਾਰੇ ਪਕੌੜੇ ਬਣ ਗਏ ਥੋੜ੍ਹਾ ਜਿਹਾ ਬੇਸਣ ਵੱਧ ਗਿਆ ਅਤੇ ਮੈਂ ਮੰਮੀ ਨੂੰ ਮੈਂ ਤੁਸੀਂ ਐਂ ਕਰੋ ਫਿਰ ਆਲੂ ਕੱਟੋ ਅਤੇ ਛੁਪਾਓ ਅਤੇ ਪਕੌੜੇ ਬਣਾਓ ਅਤੇ ਮੈਂ ਆਪਣੇ ਪਕੌੜੇ ਪਾ ਲਏ ਅਤੇ ਮੈਂ ਚੱਲੀ ਖਾਣ ਨਖਰਾ ਹੀ ਬਹੁਤ ਹੈ ਪਾਕੜ ਹੀ ਬਹੁਤ ਹੈ ਐਟੀਟਿਊਡ ਹੀ ਬਹੁਤ ਹੈ ਐਟੀਟਿਊਡ ਨਹੀਂ ਇਹੀ ਚੜਦੇ ਹੈਗੇ ਲਓ ਪ੍ਰੀਤੋ ਐਟੀਟਿਊਡ ਹੋਊਗਾ ਤੇਰਾ ਆਪਣੇ ਉੱਧਰ ਪੇਕੇ ਇੱਥੇ ਨਹੀਂ ਐਟੀਟਿਊਡ ਚੱਲਣਾ ਅੱਛਾ ਇੱਕ ਦਿਨ ਉਹ ਵੀ ਜਿੱਦਣ ਤੂੰ ਮੈਨੂੰ ਸੁੱਟਣ ਲੱਗੀ ਹੈ ਹੁਣ ਵੀ ਇੱਕ ਬੇਸਣ ਪਾ ਤੂੰ ਸੁੱਟਿਆ ਨਹੀਂ ਜਾਣਾ ਤੇ ਤੁਸੀਂ ਮੈਨੂੰ ਸੁੱਟਣ ਲੱਗੇ ਹੋ ਵਾਹ ਤੈਨੂੰ ਪਤਾ ਮੈਂ ਇਹ ਗੱਲ ਬਲਿੰਦਰ ਨੂੰ ਦੱਸੀ ਅਤੇ ਬਲਿੰਦਰ ਇੰਨਾ ਰੋਇਆ ਕਹਿੰਦਾ ਹਾਏ ਜੇ ਵਿਚਾਰੀ ਗਗਨ ਨੂੰ ਕੁਛ ਹੋ ਜਾਂਦਾ ਤੇ ਮੇਰਾ ਕੀ ਬਣਦਾ ਵਿਚਾਰਾ ਬਹੁਤ ਰੋਇਆ ਸੀਗਾ ਬਲਿੰਦਰ ਬਲਿੰਦਰ ਦੇ ਕਰਮਾਂ ਨੂੰ ਮੈਂ ਬਚ ਗਈ ਅਤੇ ਮੈਨੂੰ ਬਲਿੰਦਰ ਵਰਗਾ ਘਰ ਵਾਲਾ ਮਿਲਣਾ ਨਹੀਂ ਤਾਂ ਮੈਨੂੰ ਤਾਂ ਮੈਂ ਪਤਾ ਨਹੀਂ ਕਿਸੇ ਦੇ ਹੋਰ ਦੇ ਘਰੇ ਹੁੰਦੀ ਸ਼ਾਇਦ ਅਤੇ ਪ੍ਰੀਤੋਂ ਵਰਗੇ ਬੰਦੇ ਤਰਸਦੇ ਹੁੰਦੇ ਪ੍ਰੀਤੋਂ ਮੂੰਹ ਨਹੀਂ ਕਰਦੀ ਜਦੋਂ ਪ੍ਰੀਤੋਂ ਨੂੰ ਪਤਾ ਲੱਗਦਾ ਨਾ ਮੈਂ ਇੱਥੇ ਤਾਂ ਗਿਆ ਪ੍ਰੀਤੋਂ ਕਹਿੰਦੀ ਮੇਰਾ ਪਕੌੜੇ 'ਤੇ ਫੋਕਸ ਹੈ